ਹੈਲੋ ਹਾਂਜੀ ਫਰੈਂਡਸ ਜੇ ਮੇਰੇ ਪਲਾਂਟ ਕੜੀ ਪੱਤਾ ਬਸ ਹੀ ਮੇਰੇ ਗਮਲੇ ਦੇ ਵਿੱਚ ਕੜੀ ਪੱਤਾ ਮੜਾ ਜਾ ਹੋਣ ਲੱਗਾ ਬਾਕੀ ਮੈਨੂੰ ਪੱਕਾ ਨਹੀਂ ਪਤਾ ਕੀ ਹੋ ਜੂਗਾ ਕਿਨੇ ਕਿਉਂਕਿ ਸੁੱਕ ਜਾਂਦੇ ਬਹੁਤ ਛੇਤੀ ਤੇ ਹੁਣ ਮੜਾ ਜਾ ਥੋੜਾ ਜਿਹਾ ਵਧੀਆ ਹੈ ਦੋ ਚਾਰ ਡਾਣੀਆਂ ਉਪਰ ਆਈਆਂ ਨੇ ਬਾਕੀ ਆ ਸਾਰੇ ਫੁੱਲ ਬੂਟੀਆਂ ਦੇ ਹੀ ਆ ਤੇ ਮੈਨੂੰ ਆਹ ਵਾਲਾ ਪਲਾਂਟ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਆ ਜਿਹੜਾ ਇਹਨੂੰ ਨਾ ਚਿੱਟੇ ਰੰਗ ਦੇ ਫੁੱਲ ਲੱਗਦੇ ਆ ਕਲੀਆਂ ਨੂੰ ਹੁੰਦੀ ਹੈ ਖੁਸ਼ਬੂ ਇੰਨੀ ਜ਼ਿਆਦਾ ਇਹਨਾਂ ਦੀ ਬਹੁਤ ਜ਼ਿਆਦਾ ਆ ਜਿੱਦਾ ਮੋਗਰਾ ਕਲੀ ਹੈ ਨਾ ਆਹ ਵਾਲੀ ਆਹ ਦੇ ਮੋਗਰਾ ਕਲੀ ਇਹ ਵੀ ਕਲੀ ਹੈ ਮੋਗਰਾ ਕਲੀ ਦਾ ਬੂਟੇ ਆਹਦੇ ਲੱਗੀ ਹੋਈ ਹੈ ਉੱਪਰ ਤੇ ਮੈਂ ਇਹਨਾਂ ਦੀ ਖੁਸ਼ਬੂ ਸਭ ਤੋਂ ਜ਼ਿਆਦਾ ਮੈਕਦੀ ਹੈ ਤੇ ਉਦਾਂ ਹੀ ਇਹਨਾਂ ਦੀ ਖੁਸ਼ਬੂ ਬਹੁਤ ਜ਼ਿਆਦਾ ਮੈਕਦੀ ਹੈ ਇਹਦੇ ਪਲਾਂਟ ਮੈਂ ਕਾਫੀ ਲੈ ਕੇ ਲਾਏ ਹੋਏ ਆ نیچے ਵੀ ਇਹ ਵਿੜੇ ਦੇ ਵਿੱਚ ਤੇ ਇੱਥੇ ਵੀ ਆ ਤੇ ਇੱਕ ਤਾਂ ਇਹ ਆ ਬਾਕੀ ਆ ਵੀ ਇਹਦੇ ਚੋਂ ਹੀ ਆ ਤੇ ਬਾਕੀ ਥੋੜੀ ਬਸ ਸਫਾਈ ਸੁਥਾਈ ਸੁ ਕਰਨ ਵਾਲੀ ਆ ਹੁੰਦੀ ਐ ਇਹਦੀਆਂ ਕਿਸੇ ਦਾ ਟਾਈਮ ਕੱਢੇ ਪਰ ਮੀ ਪੈਂਡਾ ਕਰਕੇ ਧੁੱਪ ਜੀ ਹੋ ਗਈ ਐ ਆ ਗੁਲਾਬੀ ਬੀਜ ਦੇਖੋ ਕਿੰਨੇ ਸੋਹਣ ਲੱਗਦੀ ਐ ਤੇ ਟਿੱਪੜ ਨਾਇਮ ਕਿੰਨਾ ਸੋਹਣਾ ਲੱਗਦਾ ਹਨ ਪਿੱਪਲ ਮੇਰਾ ਫੇਵਰਿਟ ਐ ਤੇ ਆ ਵੀ ਬੂਟਾ ਬਹੁਤ ਵਧੀਆ ਹੋ ਗਿਆ ਸਾਰਾ ਭਰ ਗਿਆ ਨਾ ਤੇ ਠੀਕ ਐ ਫਰੈਂਡਸ ਆ ਮੈਂ ਹਲਦੀ ਲਈ ਐ ਪਿਛਲੀ ਵਾਰ ਮੇਰੇ ਹਲਦੀ ਕਾਫੀ ਹੋ ਗਈ ਸੀ ਉਹਦੇ ਕਰਕੇ ਮੈਂ ਇਹ ਵਾਲੀ ਹਲਦੀ ਲਗਾਈ ਆ ਤੇ ਪਿਪਲ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਪਿਪਲ ਤੇ ਬੂੜੀ ਨਾ ਦੋਨਾਂ ਦੀ ਦੋਸਤੀ ਆ ਜਿੱਥੇ ਇਹਨਾਂ ਨੂੰ ਲਾ ਦੋਂਗੇ ਕਦੀ ਅ ਕਹ ਲੋ ਕਿ ਉਹ ਜ਼ਿਆਦਾ ਆਕਸੀਜਨ ਦਿੰਦੇ ਦੋਨੋਂ ਤੇ ਇਸ ਕਰਕੇ ਮੈਂ ਪਿਪਲ ਵੀ ਲਾਇਆ ਤੇ ਬੂੜੇ ਵੀ ਲਾਇਆ ਮੈਂ ਤੁਹਾਨੂੰ ਬੂੜ ਵੀ ਦਿਖਾਉਣੀ ਆ ਤੇ ਬਾਕੀ ਥੋੜੇ ਬਸ ਸਫਾਈ ਸੁਫਾਈ ਰਹਿੰਦੀ ਆ ਕਰਨ ਵਾਲੇ ਕਰਦੇ ਆ ਥੋੜਾ ਜਿਹਾ ਮੌਸਮ ਠੀਕ ਹੋ ਜਾਵੇ ਗਰਮੀ ਬਹੁਤ ਜ਼ਿਆਦੀ ਆ ਤੇ ਮੈਂ ਤੁਹਾਨੂੰ ਦਿਖਾਉਣੀ ਆ ਬੂੜ ਆਹਦੇ ਬੂੜ ਇਹ ਆ ਮੇਰਾ ਫੇਵਰਿਟ ਦੇਖੋ ਕਿੰਨਾ بڑا ਹੋਇਆ ਆ ਚੰਗਾ ਵੱਡਾ ਹੋਇਆ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ ਮੈਨੂੰ ਕਿਉਂਕਿ ਮੈਨੂੰ ਨਾ ਇਹ ਆਕਸੀਜਨ ਸਭ ਤੋਂ ਜ਼ਿਆਦਾ ਬਦ ਦਿੰਦੇ ਨੇ ਤੇ ਕਿਨਾਂ ਦੇ ਉੱਤੇ ਇਹ ਆ ਕਿ ਇਹ ਬਹੁਤ ਜ਼ਿਆਦਾ ਵਧੀਆ ਲੱਗਦਾ ਆ ਤੇ ਮੈਂ ਇਹਨੂੰ ਇਦਾਂ ਹੀ ਰੱਖਣਾ ਚਾਹੁੰਦੀ ਆ ਇਹਦੇ ਵਿੱਚ ਜਿੰਨਾ ਮਰਜ਼ੀ ਵੱਡਾ ਹੋ ਜਾਵੇ ਇਹਨੂੰ ਇੱਥੇ ਹੀ ਰੱਖੂਗੀ ਕੋਠੇ ਤੇ ਉਹ ਤਾਂ ਕਿਤੇ ਸਾਈਡ ਤੇ ਖੁੰਝ ਖਾਂਝ ਚਲਾ ਦੂੰਗੀ ਤੇ ਪਰ ਰੱਖੂਗੀ ਇਹਨਾਂ ਨੂੰ ਮੈਂ ਦੋਨਾਂ ਨੂੰ ਤੇ ਆਹ ਦੇਖੋ ਆਹ ਕਲੀ ਹੈ ਜਿਹਨੇ ਤੁਹਾਨੂੰ ਦਿਖਾਉਂਦੀ ਸੀ ਇਹਦੀ ਖੁਸ਼ਬੂ ਇੰਨੀ ਜ਼ਿਆਦਾ ਹੈ ਨਾ ਬਹੁਤ ਜ਼ਿਆਦਾ ਇਹਦੇ ਵਿੱਚ ਮੱਖੀਆਂ ਆਉਂਦੀ ਨੇ ਜਿਹੜੀ ਮਧੂ ਮੱਖੀ ਹੁੰਦੀ ਹੈ ਨਾ ਸ਼ਹਿਦ ਲੈਣ ਵਾਸਤੇ ਉਹ ਵੀ ਇਹਦੇ ਵਿੱਚ ਆਉਂਦੀ ਹੈ ਬਹੁਤ ਜ਼ਿਆਦਾ ਪਿਆਰਾ ਬੁੱਟਾ ਹੈ ਬੜਾ ਖੁਸ਼ਬੂ ਬਹੁਤ ਜ਼ਿਆਦਾ ਹੈ ਨਾ ਦੀ ਤੇ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਹੈ ਠੀਕ ਹੈ ਫਿਰ ਚੱਲਦੇ ਹਾਂ ਹੁਣ نیچے ਚੱਲਦੇ ਹਾਂ ਕਿਉਂਕਿ ਕਾਹ ਤੱਪ ਹੋ ਗਈ ਹੈ ਤੇ ਫਿਰ ਆ ਪਲਾਂਟ ਆ ਵੀ ਲਾਏ ਆ ਇਹ ਮੈਂ ਮੰਗਾਏ ਸੀ ਅਕਬੀਰੇ ਤੋਂ ਇੱਥੇ ਦੋ ਲੱਗੇ ਆ ਇੱਕ ਉਹ ਤੇ ਇੱਕ ਹੈ ਤੇ ਦੋ ਅੰਦਰ ਪਏ ਆ ਲਾਉਣ ਵਾਲੇ ਤੇ ਬਾਕੀ ਅਸੀਂ ਲਾਏ ਆ ਜਿਹੜੇ ਤੁਹਾਡੀਆਂ ਨੀਚੇ ਗਲੀ ਆ ਹਨਾ ਨੀਚੇ ਗਲੀ ਆ ਸਾਡੀ ਇਹਦੇ ਵਿੱਚ ਮੈਂ ਲਾਏ ਆ 6 ਉਹ ਦੇ ਕੰਧ ਦੇ ਨਾਲ ਛੱਦ ਦੇ ਨਾਲ ਉੱਤੇ ਉੱਤੇ ਲੱਗੇ ਹੋਏ ਆ ਮੈਂ ਨੀਚੇ ਕਿਤੇ ਗਈ ਨਾ ਇਧਰ ਬਾਹਰ ਤੋਂ ਉਦੋਂ ਮੈਂ ਤੁਹਾਨੂੰ ਦਿਖਾਉਂਗੀ 6 ਲੱਗੇ ਹੋਏ ਆ ਦਿਲ ਸਿਰ ਤੋਂ ਅਸੀਂ ਲਾਤੇ ਆ ਤੇ ਬਾਕੀ ਹੋਰ ਅਸੀਂ ਹੋਰ ਕਿਤੇ ਲਾਏ ਆ ਮੁੰਡਿਆਂ ਨੇ ਲੈ ਗਏ ਸੀ ਮੇਰੇ ਕੋਲ ਤੇ ਉਹਨਾਂ ਨੇ ਕਿਤੇ ਨਾ ਕਿਤੇ ਹੋਥਾਂ ਲਾਏ ਆ ਬਾਕੀ ਮੈਂ ਹੋਰ ਮੰਗਾਉਣੇ ਆ ਤੇ ਹੋਰ ਮੰਗਵਾ ਕੇ ਫਿਰ ਮੈਂ ਲਗਵਾਉਂਗੀ ਤੇ ਮੈਨੂੰ ਇਹ ਬਹੁਤ ਜ਼ਿਆਦਾ ਪਸੰਦ ਲੱਗਦੀ ਆ ਕਿ ਚਿੜੀਆਂ ਇਹਦੇ ਵਿੱਚ ਆ ਕੇ ਰਹਿਣ ਇਹਦਾ ਇਹਦਾ ਆ ਤਾਂ ਸਰਕਦਾ ਆ ਇਹਦੇ ਵਿੱਚ ਸਰਕ ਆਉਂਦੀ ਜਾਂਦੀ ਆ ਇੱਥੇ ਰਹਿੰਦੀ ਆ ਤੇ ਇਹ ਉਹ ਡੈਗ ਪਿਆ ਕਿਉਂਕਿ ਹਲਕਾ ਸੀਗਾ ਉਹ ਸ਼ਾਇਦ ਡੈਗ ਪਿਆ ਉਹਨੂੰ ਸੈੱਟ ਕਰਵਾਉਣਾ ਆ ਤੇ ਉਹਦੇ ਵਿੱਚ ਵੀ ਇੱਕ ਕੋਈ ਉੱਲੂ ਬੈਠਾ ਸੀਗਾ ਉਹਦਾ ਸੀ ਨਵੇਂ ਲੈ ਕੇ ਲਾਏ ਆ ਹਨ ਤੇ ਉਧਰਲੀ ਸਾਈਡ ਤੇ ਤੁਹਾਨੂੰ ਉਹਦੇ ਵਿੱਚ ਵੀ ਸਰਕਿਆ ਸਾਡੇ ਸਾਰਕਾਂ ਸੁਰਖਾਂ ਜ਼ਿਆਦਾ ਆ ਤੇ ਚਿੜੀਆਂ ਨਹੀਂ ਸਾਡੇ ਹੈਗੀਆਂ ਚਿੜੀਆਂ ਬਹੁਤ ਚੱਲੀਆਂ ਗਈਆਂ ਮੈਂ ਚੋਨੀ ਕਿਉਂ ਹੋਣ ਇਹ ਦੋ ਆਂ ਦੇ ਡੱਕੇ ਡੁੱਕੇ ਲੱਗੇ ਨਾ ਇਹਦੇ ਵਿੱਚ ਵੀ ਇੱਕ ਵਾਰੀ ਉੱਲੂ ਨੇ ਬੱਚੇ ਦਿੱਤੇ ਆ ਇੱਕ ਵਾਰੀ ਜਾਂ ਦੋ ਵਾਰੀ ਹੁਣ ਇਹਦੇ ਵਿੱਚ ਸਾਰਕ ਆਉਂਦੀ ਆ ਉਹਦੇ ਵਿੱਚ ਨਹੀਂ ਕੋਈ ਵੀ ਮੈਨੂੰ ਲੱਗਦਾ ਗਿਆ ਹੈਗਾ ਸ਼ਾਇਦ ਬੱਕੀ ਮੈਨੂੰ ਖਿਆਲ ਨਹੀਂ ਕੀਤਾ ਮੈਂ ਮੈਂ ਉੱਥੇ ਕ ਲਗਾਉਣਾ ਚਾਹਨੀ ਹੋਰ ਦੋ ਚਾਰ ਲੈ ਕੇ ਨਾ ਉਹਦੇ ਉੱਤੇ ਤੇ ਮੈਂ ਮੰਗਾਣੇ ਆ ਹੁਣ ਦੇਖਦੀ ਆ ਕਿਤੇ ਟਾਈਮ ਕੱਢ ਕੇ ਫਿਰ ਮ ਆਰਡਰ ਕਰਦੀ ਆ ਨੋ ਜੀ ਆਪਾਂ ਬੁੱਢਿਆਂ ਨੂੰ ਪਾਣੀ ਪਾਤ ਹੁੰਦੇ ਸਾਰਿਆਂ ਨੂੰ ਪਾਣੀ ਪਾਤ ਜਿੰਨੇ ਵੀ ਲੱਗੇ ਆ ਅਮਰੂਦ ਨਾਸਪਾਤੀ ਆੜੂ ਅੰਬ ਕਣੀ ਪੱਤਾ ਅੰਗੂਰਾਂ ਦੀ ਬੇਲ ਜਾਮਣ ਤੂਤ ਮਰੀਂਗਾ ਨੇਕ ਨੋੜੇ ਵਿੱਚ ਸਫਾਈ ਕੱਲ ਪਰਸੋ ਕਰਵਾਤੀ ਸੀਗੀ ਇਥੇ ਸਾਰੀ ਘਾਹ ਬੁੱਟੀ ਬਹੁਤ ਜ਼ਿਆਦਾ ਹੋਈ ਸੀ ਕਿ ਉਹ ਡਾਣੀਆਂ ਵੱਡ ਵੱਡ ਕੇ ਸੀ ਉੱਥੇ ਸੈਂਟਾਂ ਤੇ ਨਾਲ ਲਾਤੀਆਂ ਕਿਉਂਕਿ ਇੱਥੇ ਛੱਪੜ ਹੈ ਨਾ ਪਹਿਲਾਂ ਤਾਂ ਜਿੱਥੇ ਕੋਹ ਘਾਹ ਵਾਲਾ ਘਾਹ ਸੀਗਾ ਉੱਥੇ ਤੱਕ ਸੀਗਾ ਆ ਜਿਹੜੇ ਹੁਣ 2-4 ਦਿਨ ਮੀਂਹ ਪਿਆ ਹੈ ਨਾ ਉਹਦੇ ਨਾਲ ਪਾਣੀ ਇੰਨਾ ਵੜਿਆ ਗਿਆ ਕਿਉਂਕਿ ਇੱਥੇ ਸਾਰੀ ਏਤਾ ਆ ਏਤਾ ਛੇਤੀ ਖੁਰ ਜਾਂਦੀ ਹੈ ਮਿੱਟੀ ਹੋਰ ਏਤਾ ਛੇਤੀ ਖੁਰ ਜਾਂਦੀ ਚੀਕਣੀ ਮਿੱਟੀ ਨਹੀਂ ਛੇਤੀ ਖੁਰਦੀ ਹੈਗੀ ਏਤਾ ਦੀ ਮਿੱਟੀ ਖੁਰ ਜਾਂਦੀ ਹੈ ਤੇ ਉਹਦੇ ਕਰਕੇ ਫਿਰ ਕਾ ਬੂਟੀ ਬਹੁਤ ਜਦਾ ਭੰਗ ਭੁੰਗ ਕੇ ਕੁਛ ਸੀਗਾ ਇੱਥੇ ਤੇ ਹੁਣ ਅਸੀਂ 2 ਮਹੀਨੇ ਬਾਅਦ ਸਫਾਈ ਕਰਾਈ ਹੈ ਤੇ ਹੁਣ ਸਾਫ ਹੋ ਗਿਆ ਸਾਰ ਪਰਸੋਂ ਮੀ ਪਹਿਲਾਂ ਸੀ ਪਰਸੋਂ ਸੀ ਸਵੀਨ ਸੂਰੇ ਕਰਵਾਤਾ ਕੰਮ ਤੇ ਨਾਲੇ ਆਲਣੇ ਲਾਉਣ ਵਾਲੇ ਸੀਗੇ ਥੋੜੇ ਜਿਹਾ ਇਹ ਲਾਤੀ ਤੇ ਕੱਲ ਕਾਂ ਬੈਠਾ ਇੱਥੇ ਉਹਨਾਂ ਨੂੰ ਫਰੂਟ ਦਾ ਸੀਗਾ ਕਾਂ ਕਹਿੰਦਾ ਉਹਨਾਂ ਘਰੇ ਵਿੱਚ ਬੱਚੇ ਆ ਹਨ ਤੇ ਦੋ ਇਹ ਲਾਏ ਆ ਇੱਕ ਆਲ ਤਿੰਨ ਇੱਕ ਉਧਰਲੀ ਸਾਈਡ ਤੇ ਚਾਰ ਇੱਕ ਇਧਰ ਸਾਈਡ ਤੇ ਪੰਜ ਇਹਦੇ ਪੰਜ ਕ ਵੈਸੀ ਲਾਤੇ ਸੀਗੇ ਮੰਗਵਾਏ ਕਰਕੇ ਪੈਸੀ ਕਰਕੇ ਤੇ ਬਾਕੀ ਸਾਰੀ ਸਫਾਈ ਸੁਪੂਈ ਹੋ ਗਈ ਇਹ ਦੋ ਪਪੀਤੇ ਲਾਏ ਆ ਇੱਕ ਕੋ ਇੱਕ ਕੋ ਤੇ ਇੱਕ ਤੂਤ ਲਾਇਆ ਆ ਇਹ ਮਿੱਟੀ ਚ ਦੀ ਨਾ ਖੁਰ ਜਾਂਦੀ ਹੈ ਜਗ੍ਹਾ ਥੋੜੀ ਬਣਦੀ ਪਈ ਆ ਬਾਕੀ ਕੋਈ ਨਹੀਂ ਕੋਸ਼ਿਸ਼ ਹੋਈ ਤਾਂ ਉਧਰਲੀ ਸਾਈਡ ਤੇ ਮਿੱਟੀ ਹੋਰ ਪਵਾ ਦਵਾਂਗੇ ਇਹ ਜੇ ਮਿੱਟੀ ਨੂੰ ਜ਼ਿਆਦਾ ਲੱਗਾ ਹਨ ਬਿਹਾਰ ਇੱਕ ਸਾਧਿਆ ਜਾਂ ਮਿੱਟੀ ਜ਼ਿਆਦਾ ਉਰੇ ਤੱਕ ਪਾਣੀ ਆ ਗਿਆ ਤਾਂ ਉਰੇ ਤੱਕ ਉਹ ਜਾਮਣ ਤੱਕ ਪਾਣੀ ਆ ਗਿਆ ਫੇ ਸਾਨੂੰ ਮਿੱਟੀ ਪਾਉਣੀ ਪਣੀ ਹੈ ਪਿੱਛੇ ਕਿਉਂਕਿ ਫੇ ਸਾਨੂੰ ਗਾਂਧੀ ਦਾ ਸਾਨੂੰ ਵੀ ਖਤਰਾ ਹੋਣਾ ਸਾਡੇ ਕੰਦ ਨਾਲ ਪਾਣੀ ਆ ਸਕਦਾ ਹੈ ਹਨ ਜਿੰਦਾ ਅੱਗੇ ਪਹਿਲਾ ਸੀਗਾ ਤੇ ਬਾਕੀ ਕੋਸ਼ਿਸ਼ ਕਰਦੇ ਆ ਉੱਥੇ ਮਿੱਟੀ ਪਾ ਦਿੰਨੇ ਆ ਥੋੜੀ ਥੋੜੀ ਫੇ ਇਦਰ ਸਾਰੀ ਕੁਛ ਨਾ ਕੁਛ ਸਾਫ਼ ਰਹੂਗਾ ਹਨ ਤੇ ਉਹ ਇਧਰ ਕਿੰਨੇ ਭੰਗ ਹੈ ਇੱਧਰ ਸਾਰੀ ਭੰਗੇ ਭੰਗਿਆ ਇੱਧਰ ਇੱਧਰ ਸਾਨੂੰ ਆਉਣਾ ਵੀ ਔਖਾ ਹੁੰਦਾ ਸੀ ਇੱਥੇ ਸਫਾਈ ਕਰਨੀ ਬਹੁਤ ਜ਼ਿਆਦਾ ਔਖਾ ਸੀਗਾ ਫਿਰ ਅਸੀਂ ਉਹ ਗੇਟ ਲਵਾਇਆ ਉਹ ਦੀ ਉਹ ਸਿੱਗੇਟ ਲਵਾਇਆ ਵੈਸੇ ਅਸੀਂ ਜਦੋਂ ਸਫਾਈ ਇੱਥੇ ਕਰਵਾਈ ਦੀ ਕਿਤੇ ਜਾਂ ਤਾਂ ਟੱਪਣੀ ਪੈਂਦੀ ਸੀਗੀ ਤੇ ਜਾਂ ਇੱਥੋਂ ਸਾਨੂੰ ਇੱਥੋਂ ਇੱਥੋਂ ਖੜਿਆਂ ਨੂੰ ਪੋੜੀ ਲਾਉਣੀ ਪੈਂਦੀ ਸੀ ਨੀਚੇ ਤਾਂ ਜਾ ਕੇ ਸਾਡੀ ਸਫਾਈ ਸਾਨੂੰ ਕਰਨੀ ਪੈਂਦੀ ਸੀਗੀ ਫਿਲਹਾਲ ਅਸੀਂ ਇਹ ਵਾਲੀ ਚੀਜ਼ ਕਰ ਲਈ ਗੇਟ ਲਾਤਾ ਆਪਣੀ ਗਲੀ ਦੇ ਵਿੱਚ ਤੇ ਗੇਟ ਲਾ ਕੇ ਤਾਂ ਫਿਰ ਅਸੀਂ ਇਧਰ ਖੋਲ ਕੇ ਜਿੱਦਾਂ ਬਾਜ ਇੱਥੇ ਸਫਾਈ ਕਰ ਸਕਦੇ ਵੈਸੇ ਸਾਡਾ ਥਾਂ ਨਹੀਂ ਹੈਗਾ ਥਾਂ ਉਹ ਚਪੜ ਦਾ ਇਹ ਸਾਰਾ ਥਾਂ ਹੈ ਇਹ ਤੇ ਸਾਡੇ ਇਸ ਘਰ ਦੇ ਬੈਕ ਸਾਈਡ ਤੇ ਲੱਗਦਾ ਹੈ ਤੋ ਉਹਦੇ ਕਰਕੇ ਮੈਂ ਸੋਚਿਆ ਕਿ ਚਲੋ ਪਾਂਛੀ ਬਹਿ ਜਾਣਗੇ ਇਹਦੇ ਉੱਤੇ ਹਨ ਉਹਨਾਂ ਨੂੰ ਬੈਠਣ ਲਈ ਵੀ ਜਗ੍ਹਾ ਚਾਹੀਦੀ ਆ ਹਨ ਤਾਂ ਕਰਕੇ ਅਸੀਂ ਇਹ ਚਿਚਲਾਗਾਤੀ ਵੈਸੇ ਸਾਨੂੰ ਕੋਈ ਮੈਨੂੰ ਇਹਨਾਂ ਦਾ ਜੋ ਬੋਟਲ ਆਏ ਇਹਨਾਂ ਦਾ ਕੋਈ ਮੈਨ ਨਹੀਂ ਚਾਹੁੰਦੀ ਕਿ ਮੈਨੂੰ ਇਹਨਾਂ ਦਾ ਬੈਨੀਫਿਟ ਮਿਲੇ ਪਰ ਇਹਦਾ ਬੈਨੀਫਿਟ ਪੰਛੀਆਂ ਨੂੰ ਮਿਲ ਜੇ ਮੇਰੇ ਲਈ ਇਹ ਸਭ ਤੋਂ ਵੱਡੀ ਖੁਸ਼ੀ ਆ ਉਹ ਇਹਦੇ ਤੇ ਬੈਠਣ ਜਿੱਦਾਂ ਮਾਜੀ ਤੇ ਜਦੋਂ ਇੱਥੇ ਉੱਲੂ ਆ ਕੇ ਬੁਲਦੇ ਆ ਨਾ ਇੰਨਾ ਸੋਹਣਾ ਲੱਗਦਾ ਨਾ ਪੰਛੀ ਜੀ ਜੀ ਕਰਦੇ ਆ ਉਹ ਕਮਰੇ ਦੀ ਤਾਕੀ ਇਹ ਨੜ ਉੱਥੋਂ ਦੀ ਬਾਹ ਜਾਂਦੀ ਹੈ ਜਦੋਂ ਪੰਛੀ ਬੋਲਦੇ ਆ ਚੈਕਦੇ ਆ ਇੰਨੇ ਸੋਹਣੇ ਲੱਗਦੇ ਆ ਨਾ ਬਹੁਤ ਜ਼ਿਆਦਾ ਪਿਆਰੇ ਲੱਗਦੇ ਆ ਤੇ ਸੋਤਾ ਕਰਕੇ ਅਸੀਂ ਇਹ ਚੀਜ਼ ਜਿਹੜੀ ਪਲਾਂਟ ਇਹ ਲਾਏ ਆ ਮਰਿੰਗੇ ਆ ਦੋ ਮਰਿੰਗੇ ਆ ਆ ਦੋ ਤਿੰਨ ਮਰਿੰਗੇ ਉਹ ਆ ਦੋ ਵੱਡੇ ਇੱਕ ਛੋਟਾ ਆ ਤੇ ਉਹਦੇ ਕਰਕੇ ਫਿਰ ਅਸੀਂ ਚਲੋ ਪੰਛੀਆਂ ਵਾਲੇ ਜਲੇ ਬਹਿ ਜਾਂਦੇ ਆ ਤੇ ਨਾਲੇ ਥੋੜੀ ਜੀ ਸਫਾਈ ਹੋ ਚੁਗੀ ਠੀਕ ਹੈ ਤੇ ਬਾਕੀ ਜੋ ਪਰਮਾਤਮਾ ਨੂੰ ਚੰਗਾ ਲੱਗਦਾ ਇੰਨੇ ਕਸੀ ਕਰ ਲਿਆ ਤੇ ਮੈਂ ਹੁਣ 아이ਸੀ ਕੁੱਠ ਤੇ ਪਾਣੀ ਪੋਣ ਇਹਨਾਂ ਨੂੰ ਮੈਂ ਕਿ ਚੱਲੇ ਨਾ ਪਾਣੀ ਪਾ ਜਮਾ ਫਿਰ ਧੁੱਪ ਬਹੁਤ ਹੋ ਜਾਂਦੀ ਹੈ ਇਹਨਾਂ ਨੂੰ ਵੀ ਮੈਂ ਪਾਣੀ ਪਾ ਕੇ ਹਟੀਆਂ ਇਹਦੇ ਤੇ ਡੰਡਾ ਜਿਹਾ ਦਿਲ ਸਿਰ ਤੇ ਲਉਣਾ ਇਹਨੂੰ ਟੇਢਾ ਜਾਂਦਾ ਬੂਟਾ ਥੋੜਾ ਜਿਹਾ ਇਹ ਮੈਂ ਕਰਦੀ ਸ਼ਾਮ ਨੂੰ ਦੇਤੀ ਹਾਂ